ਮੀਡੀਆ ਵੇਸ ਦੇ ਪਲੇਟਫਾਰਮ ਤੋਂ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ ਆਇਆਂ ਨੂੰ। ਇਸ ਪ੍ਰੋਗਰਾਮ ਦੇ ਅੰਤਰਗਤ ਖਾਸ ਤੌਰ ਦੇ ਉੱਤੇ ਜਾਣਕਾਰੀਆਂ ਆਪ ਸਭ ਉਹਨਾਂ ਮਨਾਂ ਲਈ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਜਿਹੜੇ ਸਾਡੇ ਖੇਤਰੀ ਇਲਾਕੇ ਦੇ ਵਿੱਚ ਆਏ ਹੋਏ ਨੇ ਜਾਂ ਅਗਾਊਂ ਸਮੇਂ ਦੇ ਵਿੱਚ ਇਸ ਨੂੰ ਭਾਵੀ ਸਮੇਂ ਦੇ ਵਿੱਚ ਆਪਣਾ ਸਥਾਈ ਜਾਂ ਚਿਰ ਸਥਾਈ ਜਾਂ ਥੋੜ੍ਹੇ ਸਮੇਂ ਲਈ ਆਪਣੇ ਰਹਿਣ ਬਾਰੇ ਮਨਸੂਬੇ ਬਣਾਉਣਾ ਚਾਹੁੰਦੇ ਨੇ। ਸੁਭਾਵਕ ਹੈ ਸਾਡੇ ਖੇਤਰੀ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਖਿੱਚ ਦਾ ਕੇਂਦਰ ਬਣਿਆ ਹੋਇਆ। ਵੱਡੀ ਪੱਧਰ ਦੇ ਉੱਤੇ ਲੋਕੀ ਸਾਡੇ ਖੇਤਰੀ ਇਲਾਕੇ ਨੂੰ, ਸਰੀ ਵਾਲੇ ਇਲਾਕੇ ਨੂੰ ਆਪਣਾ ਘਰ ਹੈ ਜਿਹੜਾ ਉਹ ਬਣਾ ਰਹੇ ਨੇ। ਪਰ ਇਸ ਦੇ ਨਾਲ ਨਾਲ ਉਹ ਲੋਕ ਜਿਹੜਾ ਬਣਾਉਣਾ ਚਾਹੁੰਦੇ ਨੇ ਜਾਂ ਬਣਾ ਚੁੱਕੇ ਨੇ ਜਾਂ ਪਿਛਲਿਆਂ ਸਮਿਆਂ ਦੇ ਵਿੱਚ ਉਹਨਾਂ ਦੇ ਤਜਰਬੇ ਕੀ ਨੇ, ਉਹਨਾਂ ਦਾ ਆਧਾਰ ਦੇ ਉੱਤੇ ਅਗਾਊਂ ਆਉਣ ਵਾਲੇ ਜਿਹੜੇ ਲੋਕ ਨੇ ਉਹ ਆਪਣਾ ਫੈਸਲਾ ਲੈ ਰਹੇ ਨੇ। ਅੱਜ ਵੀ ਪ੍ਰੋਗਰਾਮ ਦੇ ਵਿੱਚ ਖਾਸ ਤੌਰ ਦੇ ਉੱਤੇ ਇਸੇ ਪ੍ਰਕਾਰ ਰਹੇਗਾ। ਨਿਰਸੰਦੇਹ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਕੈਨੇਡਾ ਇਮੀਗ੍ਰੈਂਟਸ ਦਾ ਬਣਾਇਆ ਹੋਇਆ ਔਰ ਅਗਾਂਹ ਵੀ ਇਹ ਕਾਰਵਾਈ ਤੇ ਕਾਰਗੁਜ਼ਾਰੀ ਜਾਰੀ ਰਹਿਣੀ ਹੈ। ਕੋਈ ਵੀ ਵਿਅਕਤੀ ਆਪਣੇ ਸਥਾਨ 'ਤੇ ਜਿੱਥੇ ਉਹ ਜੰਮਿਆ ਪਲਿਆ ਬੜਾ ਹੋਇਆ ਉਸ ਨੂੰ ਕੋਈ ਖੁਸ਼ੀਨੁਮਾ ਨਹੀਂ ਛੱਡਦਾ, ਬਲਕਿ ਬਿਹਤਰ ਜ਼ਿੰਦਗੀ ਤੇ ਆਰਥਿਕ ਖੁਸ਼ਹਾਲੀ ਨੂੰ ਮਨਸ਼ਾ ਹਿੱਤ ਰੱਖਦੇ ਹੋਏ ਆਪਣੀ ਥਾਂ ਨੂੰ ਛੱਡ ਕੇ ਕਿਸੇ ਦੂਸਰੀ ਥਾਂ ਦੇ ਉੱਤੇ ਜਾਂਦਾ ਹੈ। ਯਾਦ ਰਹੇ ਇਸ ਸਦੀ ਦੇ ਪਹਿਲੇ ਦਹਾਕੇ ਦੇ ਵਿੱਚ ਖਾਸ ਤੌਰ ਦੇ ਉੱਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਸ ਚੀਜ਼ ਦਾ ਵਾਹਵਾ ਪ੍ਰਚਾਰ ਹੋਇਆ ਕਿ ਕੈਨੇਡਾ ਜੋ ਹੈ ਉਹ ਦੁਨੀਆ ਭਰ ਦੇ ਮੁਲਕਾਂ ਦੇ ਵਿੱਚ ਬੜੀ ਅੱਵਲ ਦਰਜੇ ਦੀ ਥਾਂ ਰਹਿਣ ਦੇ ਲਈ ਸ਼ਾਂਤੀ ਹੈ ਔਰ ਨਾਲ ਦੇ ਨਾਲ ਜਿਹੜਾ ਸੋਸ਼ਲ ਸਟਰਕਚਰ ਹੈ ਉਹ ਬਹੁਤ ਜ਼ਿਆਦਾ ਸਸਟੇਨੇਬਲ ਆ, ਵੱਡੀ ਪੱਧਰ ਦੇ ਉੱਤੇ ਸਹਾਇਤਾ ਦੇਣ ਵਾਲਾ ਹੈ ਔਰ ਨਵੇਂ ਇਮੀਗ੍ਰੈਂਟਸ ਦੀ ਮੁੜ ਬਹਾਲੀ ਦੇ ਲਈ ਵਾਤਾਵਰਨ ਬਿਹਤਰੀਨ ਸਿਰਜਦਾ ਹੈ ਮੁਲਕ। ਉਸ ਦਾ ਰਿਜ਼ਲਟ ਇਹ ਨਿਕਲਿਆ ਕਿ ਪਿਛਲੇ ਤਕਰੀਬਨ ਡੇਢ ਦੋ ਦਹਾਕੇ ਦੇ ਕਰੀਬ ਸਮੇਂ ਦੇ ਵਿੱਚ ਦੁਨੀਆ ਭਰ ਤੋਂ ਮੈਕਸੀਮਮ ਜਿਹੜਾ ਇਮੀਗ੍ਰੈਂਟ ਹੈ ਉਸਨੇ ਕੈਨੇਡਾ ਨੂੰ ਆਪਣਾ ਭਾਵੀ ਘਰ ਚੁਣਿਆ। ਇਮੀਗ੍ਰੇਸ਼ਨ ਦੀ ਤਾਦਾਦ ਹੈ ਜਿਹੜੀ ਉਹ ਵੱਡੀ ਮਾਤਰਾ ਦੇ ਵਿੱਚ ਵਧੀ। ਮੌਜੂਦਾ ਸਰਕਾਰ ਨੇ ਪਿਛਲੇ 8 ਸਾਲਾਂ ਦੇ ਵਿੱਚ ਇਮੀਗ੍ਰੈਂਟਸ ਦਾ ਕੋਟਾ ਜਿਹੜਾ ਉਹ ਵੱਡੀ ਪੱਧਰ ਦੇ ਉੱਤੇ ਵਧਾਇਆ ਔਰ ਇਸ ਦੇ ਨਾਲ ਨਾਲ ਹੋਰ ਵੱਖ-ਵੱਖ ਖੇਤਰ ਤੇ ਪ੍ਰੋਗਰਾਮਾਂ ਦੇ ਦੌਰਾਨ ਦੁਨੀਆ ਭਰ ਤੋਂ ਨੌਜਵਾਨ ਤਬਕਾ ਆਪਣੇ ਪਰਿਵਾਰਾਂ ਸਮੇਤ ਇਸ ਮੁਲਕ ਨੂੰ ਆਪਣੇ ਸੁਪਨ ਸੰਸਾਰ ਨੂੰ ਪੂਰਾ ਕਰਨ ਵਾਲੀ ਮਨਸ਼ਾ ਹਿੱਤ ਪਹੁੰਚਿਆ। ਪਰ ਹੁਣ ਇਸ ਰੋਜ਼ੀ ਆਲ ਦਾ ਸਨੀ ਵੇਜ਼ ਦੁਨੀਆ ਦਾ ਸਵਰਗ ਵਰਗੇ ਮੁਲਕ ਦੇ ਵਿੱਚ ਬਹੁਤ ਸਾਰੇ ਲੋਕ ਨੇ ਜੋ ਉਹ ਚਾਹੁੰਦੇ ਸੀ, ਜੋ ਉਹ ਸੋਚਦੇ ਸੀ ਉਹ ਪ੍ਰਾਪਤ ਨਾ ਕਰ ਸਕਣ ਦੇ ਹਾਲਾਤਾਂ ਦੇ ਅੰਤਰਗਤ ਉਹਨਾਂ ਨੇ ਵਾਪਸੀ ਲਈ ਤਿਆਰੀਆਂ ਕੁਝ ਨੇ ਕਰ ਦਿੱਤੀਆਂ, ਕੁਝ ਚਲੇ ਗਏ, ਕੁਝ ਸੰਜੀਦਾ ਤੌਰ ਦੇ ਉੱਤੇ ਸੋਚ ਰਹੇ ਹੈ ਔਰ ਉਹ ਲੋਕ ਜਿਹੜੇ ਹੁੰਮ-ਹਮਾ ਕੇ ਕੈਨੇਡਾ ਨੂੰ ਹਰ ਹਾਲਤ ਦੇ ਵਿੱਚ ਪਹੁੰਚਣਾ ਚਾਹੁੰਦੇ ਸੀ ਉਹ ਵੀ ਇਸ ਦੇ ਬਾਰੇ ਮੁੜ ਵਿਚਾਰਾਂ ਕਰ ਰਹੇ ਨੇ। ਸਵਾਲ ਉੱਠਦਾ ਕੀ ਕਾਰਨ ਹੈ ਕਿ ਤਕਰੀਬਨ ਡੇਢ ਦਹਾਕੇ ਤੋਂ ਜ਼ਿਆਦਾ ਸਮੇਂ ਤੋਂ ਕੈਨੇਡਾ ਇੱਕ ਬੜੀ ਖਿੱਚ ਦਾ ਕੇਂਦਰ ਰਿਹਾ ਪੂਰੇ ਦੁਨੀਆ ਭਰ ਦੇ ਵਿੱਚ ਇਮੀਗ੍ਰੈਂਟਸ ਦੇ ਲਈ। ਹੁਣ ਇਮੀਗ੍ਰੈਂਟਸ ਇੱਥੋਂ ਵਾਪਸ ਜਾਣੇ ਸ਼ੁਰੂ ਹੋ ਗਏ ਨੇ। ਅੱਜ ਇਸੇ ਗੱਲ ਦੇ ਉੱਤੇ ਚੰਗੀ ਤਰ੍ਹਾਂ ਵਿਚਾਰ ਵਟਾਂਦਰਾ ਆਪ ਸਭ ਨਾਲ ਸਾਂਝਾ ਕੀਤਾ ਜਾएगा मीडिया वेज ਦੇ ਇਸ प्रोग्राम के दौरान। जी आशा जी शुक्रिया। और आवाज़ के सुनने वाले सभी दोस्तों को हमारा प्यार भरा सलाम, सत श्री अकाल, नमस्कार कबूल हो। और आज का जो विषय है इट्स वेरी वेरी इम्पोर्टेंट। और वेरी इम्पोर्टेंट क्यों है, जिस तरह से वी ऑल आर इमिग्रेंट्स, जो माई सेल्फ यू एंड मैनी ऑफ द आवर लिसनर्स जो यहाँ इस मुल्क में आए हैं एज अ इमिग्रेंट और इस मुल्क से हमें बहुत कुछ मिला है। लेकिन आजकल जो इमिग्रेंट्स है वो अपने एक्सप्लेनेशन दे रहे व्हाई दे आर लीविंग कनाडा। इसके बारे में थोड़े सा बातचीत करते हैं दीदी। और immigrants to Canada are increasingly leaving this country for opportunities elsewhere, according to a study conducted by the Institute for Canadian Citizenship and Conference Board of Canada. In fact, the number of immigrants who left Canada rose by 31% above the national average in 2017 and 2019. Factors that influence onward migration include economic integration, a sense of belonging, racism, home ownership, or a lack thereof, and economic opportunities in other countries, the report revealed. Amid a crunch of affordable housing and other services, Immigration Minister Mark Miller announced on November 1st that the federal government intends to maintain its target of admitting 500,000 new permanent residents in 2026.
In the days since the announcement, dozens of people who came to Canada as immigrants have reached out to media to explain why they've abandoned their efforts to build a life here or are close to doing so. Most respondents said the high cost of living and competition for jobs and affordable housing have driven them to look beyond Canada's borders for better prospects. Julian Cristancho immigrated to Canada from Colombia in 2019 after briefly considering the US and started an entry level human resources job after completing a human resources degree in Ontario. The job paid $17 per hour, not a living wage in most Ontario cities at the time. According to the Ontario Living Wage Network, and he quit after 2 years to apply for something better. It took around 50 applications and countless hours tailoring resumes and cover letters just to get 3 initial interviews and not hearing back from them from those companies. He wrote in an email to the media. In Cristancho's experience, Canada's immigration system works well at getting people into the country, but not at setting them up for success after they have invested some time here, he said. Emil, Emilson Jose from India has lived in Canada for 10 years and had learned that many Canadians can't afford to live close to where their jobs are located, meaning they spend dozens of hours commuting each month. So, literally, you will spend the majority of your time on roads which could be otherwise spent with your family, he said. From daycare to housing to daily household expenses, Jose has found that the cost of living in Canada can easily exceed a family's income. He said he worries how much harder it will be for his children to attain home ownership decades from now. No matter how much you make, your take home pay is not even keeping up the expenses. Families barely keep their head above water, he said. After 10 years of hardship, I'm now a proud Canadian citizen who doesn't want to live in Canada anymore. Say Kiran Yalavula came to Ontario with his family to study in 2019 after having practiced dentistry in India for 2 years. Yalavula got a job in retail while studying healthcare administration at Conestoga College in 2021. He and his family became permanent residents. For the last 16 months, Yalavula has worked fervently to land a job more suitable to his education and training with no luck. I have applied for approximately 2,000 jobs in Toronto, but have received only one interview, he said. The high cost of living, particularly the soaring grocery prices, combined with the current inflation, has made it incredibly difficult to make ends meet. On top of struggling to get in a city known for having some of the highest living expenses in Canada, Yalavula and his family have found Canada's cold climate hard on their physical and mental well-being. The combination of those factors has led to a deeply disheartening and depressing experience not just for us but for many other immigrants facing similar circumstances, Yalavula said. Regrettably, these challenges have driven us, as well as several others we know, to contemplate leaving Canada for good. It pains us to consider leaving a country that we initially chose with hope and optimism for a better future. Shahrukh al-Islam, originally from Bangladesh, has been in Canada since 2011. When he moved here for school at 18 years old, he excelled at the University of Alberta and received several academic scholarships. Upon graduating, he landed a job with Amazon in Vancouver. However, Canada no longer holds the same appeal it once did for al-Islam, and he is preparing to move south where he believes he will earn more and enjoy more spending power. I will be leaving Vancouver for Seattle soon, he said. Tax salaries are higher, taxes are lower, houses are cheaper, and USD dollars is stronger. Bernard Deval and his wife moved to Canada from South Africa in 2018 and tried for 5 years to build a life here. Deval completed a postgraduate program in journalism and the couple had a baby.
In 2019, the small family moved from Windsor, Ontario to Vancouver to try and settle into life in Canada. For another 4 years, they struggled with social isolation, the high cost of living, and the prospect of reaching old age without a sufficient retirement fund. They settled for an apartment that didn't meet their needs, but which was all they could afford. Eventually, they gave up on Canada. My wife and daughter have since moved back to South Africa, with me leaving to stay and work in Vancouver to pay off the debt we accumulated over the course of the last 5 years, Deval said. We feel extremely let down by the Canadian dream. What we found is a withering, uncertain, and anti working class government, happy to sell promises it never intended on keeping. Others cited healthcare woes and hostile political landscape among the reasons for leaving Canada, though affordability was still a common thread. Brianka Mads and her partner moved to Canada from Europe when she was 29 and both secured well paying jobs in Vancouver. Mads came armed with a master's degree and a PhD in engineering. Despite their professional success, the two found it hard to cover the expense of their small family. We found ourselves merely scraping by, unable to afford a home to raise our child, Matt said. Meanwhile, although they had chosen Canada over the United States for its healthcare system, they were unable to secure a family doctor. Compounding these issues, Matt said, were daily headlines about political scandals, policy failures, and pervasive social inequality in Canada. It was enough to convince Mads and her partner to return to Europe. Confronted with a society where hard work did not seem to correlate with fair rewards, where healthcare and educational systems were compromised, and where government corruption was not an anomaly but a recurrent headline, our longing for Europe's most accountable and equitable social system intensified Mads. We are thus compelled to return to the society where taxes lead to tangible public services, healthcare is a given right, not a privilege, and where schools are heavens of learning unmarred by the pervasive reach of politics. ਇਹ ਆਸ਼ਾ ਨਾ ਉਹ ਤਸਵੀਰ ਦਾ ਉਜਾਗਰ ਕਰਦੀਆਂ ਇਹ ਰਿਪੋਰਟਾਂ ਨੇ ਜਿਹੜੀਆਂ ਹੁਣ ਆਈਆਂ ਨੇ ਜਿਹਨੂੰ ਅਸੀਂ ਦੇਖਣਾ ਨਹੀਂ ਚਾਹੁੰਦੇ ਮਾਨਣਾ ਵੀ ਨਹੀਂ ਚਾਹਤੇ ਦੇਖਾਂਗੇ ਆਸ਼ਾ ਨਾ ਤਾਂ ਮੰਨਾਂਗੇ ਪਹਿਲਾਂ ਦੇਖਣ ਤੋਂ ਹੀ ਇਸ ਇਨਕਾਰੀਆਂ 'ਚ ਕਹਿੰਦੇ ਨਹੀਂ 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 ਸਨੀਵੇਜ਼ ਰੋਜ਼ੀ ਰੋਜ਼ੀ ਆ ਸਾਰੇ ਪਾਸੇ ਬਹੁਤ ਜ਼ਿਆਦਾ ਖੁਸ਼ਗਵਾਰ ਵਾਤਾਵਰਨ ਹੈ ਪਰ ਉਹਦੇ ਨਾਲ ਜਦੋਂ ਜਿਹੜਾ ਕਹਿ ਸਕਦੇ ਨਾ ਅਸਲ ਦਾ ਧਰਾਤਲੀ ਮੁਸੀਬਤਾਂ ਨੇ ਜਿਹੜਾ ਦੱਸਿਆ ਕੁਝ ਹੋਰ ਜਾਂ ਸੋਚਿਆ ਕੁਝ ਹੋਰ ਗਿਆ ਤੇ ਇੱਥੇ ਕੁਝ ਹੋਰ ਹੈ ਉਹਦੇ ਵਿੱਚ ਫਰਕ ਬਹੁਤ ਜ਼ਿਆਦਾ ਚਲੋ 19-20 ਦਾ ਫਰਕ ਹੋਵੇ ਨਾ ਕੋਈ ਵੀ ਵਿਅਕਤੀ ਐਡਜਸਟ ਕਰ ਲੈਂਦਾ ਪਰ ਹੁਣ 19-21 ਦਾ ਤੇ 22-23 ਦਾ ਜਿਹੜਾ ਫਰਕ ਹੈ ਉਹ ਅੰਤਰਰਾਸ਼ਟਰੀ ਪੱਧਰ ਤੇ ਆ ਰਿਹਾ ਜਿਹੜਾ ਇਮੀਗ੍ਰੈਂਟ ਹੈ ਜਿਹੜਾ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ ਉਹ ਆਪਣਾ ਘਰ ਫੂਕ ਕੇ ਤਮਾਸ਼ਾ ਦੇਖਣ ਵਾਲੀ ਗੱਲ ਆ ਸ਼ਾ ਨਾ ਘਰ ਫੂਕ ਕੇ ਤਮਾਸ਼ਾ ਦੇਖਣ ਵਾਲੀ ਗੱਲ ਹੈ ਔਰ ਉਹਨੂੰ ਬਣਦੀ ਓਪਰਚੁਨਿਟੀ ਹੈ ਜਿਹੜੀ ਆਪ ਕਮਾ ਕੇ ਗੁਜ਼ਾਰਾ ਕਰ ਸਕਣ ਦੀ ਉਹਦਾ ਕੋਈ ਭਵਿੱਖ ਨਹੀਂ ਦਿਖਦਾ ਇਟਸ ਅ ਵੈਰੀ ਚੈਲੰਜਿੰਗ ਟਾਈਮ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਜਿਹੜੀਆਂ ਨੀਤੀਆਂ ਤੇ ਸਿਸਟਮੈਟਿਕਲੀ ਆਏ ਹੋਏ ਵਿਗਾੜ ਆ ਜਿਹਦੇ ਵਿੱਚ ਇੱਕ ਆਮ ਵਿਅਕਤੀ ਮਿਹਨਤ ਕਰਕੇ ਇਮਾਨਦਾਰੀ ਦੀ ਮਿਹਨਤ ਕਰਕੇ ਆਪਣਾ ਟੱਬਰ ਟੀਰ ਪਾਲ ਨਾ ਸਕੇ ਸਿਰ ਦੇ ਉੱਤੇ ਛੱਤ ਕਾਇਮ ਨਾ ਕਰ ਰੱਖ ਸਕੇ ਉਹਨੂੰ ਸਿਹਤ ਸੇਵਾਵਾਂ ਤੇ ਬੱਚਿਆਂ ਦੀ ਸਕੂਲੀ ਜਿਹੜੀ ਮੁੱਢਲੀ ਸਿੱਖਿਆ ਉਹ ਵਾਅਦੇ ਦੇ ਮੁਤਾਬਕ ਜਿਹੜਾ ਕਿ ਕੈਨੇਡਾ ਦੇ ਚਾਰਟਰ ਆਫ ਰਾਈਟਸ ਦੇ ਅਧੀਨ ਉਹਨਾਂ ਦਾ ਹੱਕ ਹੈ ਉਹਨਾਂ ਦੀ ਪ੍ਰਾਪਤੀ ਨਾ ਹੋ ਸਕੇ ਉਹਨੂੰ ਤਾਂ ਇਹੀ ਮਹਿਸੂਸ ਹੋਣਾ ਵੀ ਹਾਥੀ ਦੇ ਦੰਦ ਹੋਰ ਦਿਖਾਉਣ ਦੇ ਹੋਰ ਖਾਂਦੇ ਹੋਰ ਤੇ ਦਿਖਾਉਂਦੇ ਹੋਰ ਹਾਂਜੀ ਜਦੋਂ ਇਹ ਹਾਲਾਤ ਹੁਣ ਹੋਏ ਹੋਏ ਆ ਆਪਾਂ ਨੂੰ ਪਿਛਲੇ 10 ਸਾਲਾਂ ਤੋਂ ਆਪਾਂ ਕਿੰਨੀਆਂ ਕੰਪਲੇਂਟ ਸੁਣ ਰਹੇ ਹਾਂ ਜਿਹਦੇ ਵਿੱਚ ਸਕੂਲ ਸਿਸਟਮ ਜਿਹਦੇ ਵਿੱਚ ਹੈਲਥ ਕੇਅਰ ਸਿਸਟਮ ਸਰੀ ਦਾ ਅਸੀਂ ਰੌਲਾ ਜ਼ਿਆਦਾ ਪਾਉਂਦੇ ਹਾਂ ਬਿਕੋਜ਼ ਅਸੀਂ ਦੇਖਦੇ ਹਾਂ ਰੋਜ਼ਾਨਾ ਚੱਲਦੇ ਹਾਂ ਸਾਡੇ ਖੇਤਰੀ ਇਲਾਕੇ ਦਾ ਦੂਸਰਾ ਸਭ ਤੋਂ ਵੱਡਾ ਸ਼ਹਿਰ ਹੋਵੇ ਬੱਸੋਂ ਦੇ ਆਧਾਰ ਦੇ ਉੱਤੇ ਔਰ ਪਹਿਲੇ ਨੰਬਰ ਤੇ ਜਾਣ ਵਾਲਾ ਹੋਵੇ ਉਹਦੇ ਵਿੱਚ ਸਿਹਤ ਸੇਵਾਵਾਂ ਦੇ ਨਾਂ ਤੇ ਸਿਰਫ ਇੱਕ ਹਸਪਤਾਲ ਆ ਔਰ ਉਹਦੇ ਵਿੱਚ ਵੀ ਜਦੋਂ ਤੁਹਾਨੂੰ ਦਿਲ ਦਾ ਦੌਰਾ ਪੈਂਦਾ ਤੁਹਾਨੂੰ ਚੱਕ ਕੇ ਆਪਣਾ ਫਰੇਜ਼ਰ ਰਿਵਰ ਪਾਰ ਕਰਾ ਕੇ ਨਿਊ ਵੈਸਟ ਲੈ ਕੇ ਜਾਣਾ ਪੈਂਦਾ ਜਿਹੜਾ ਕਿ 20-22 ਮਿੰਟ ਦੀ ਦੂਰੀ ਤੇ ਹੈ ਇੱਕ ਹਸਪਤਾਲ ਉਹਦਾ ਇਹ ਹਾਲ आज शहर दे विच आज सुबह मैं पढ़ रही थी एक आर्टिकल सॉरी मैं आपको रोका
हमारे सरी फर्स्ट की जो काउंसलर है, एक अलोन काउंसलर लिंडा एनएस, उन्होंने बीसी हाउसिंग पर बात की। वो कहते कि इतने सारे घर बना रहे हैं, इतने सारे बिल्डिंग्स की परमिशंस दिए जा रहे हैं, लेकिन स्कूल्स इनफ नहीं है। हर स्कूल में कहती है कि इतने शॉर्टेज है कि बच्चे वहाँ इतना ओवर क्राउडेड पढ़ रहे हैं। सो शी वॉज क्वाइट अपसेट कि अगर इतने घर बना रहे तो दैट मीन्स द गवर्नमेंट शुड बी प्रोवाइडिंग दोज एरियाज विथ मोर स्कूल्स टू गेट एजुकेशन। बच्चे स्ट्रगल कर रहे हैं, पेरेंट्स स्ट्रगल कर रहे हैं, बट गवर्नमेंट जो है वो उसको इग्नोर करी जा रही है। ਅੱਛਾ ਨਾ ਐਂ ਲੱਗਦਾ ਵੀ ਢਾਂਚਾ ਚਲਾਉਣ ਲਈ ਚੁਣੇ ਤਾਂ ਗਏ ਆ ਨੌਕਰੀ, ਪਰ ਉਹਨਾਂ ਨੂੰ ਪਤਾ ਹੈ ਨਹੀਂ ਵੀ ਕਰਨਾ ਕੀ ਹੈ। ਬਿਲਕੁਲ। ਔਰ ਕੈਨੇਡਾ ਦਾ ਇਸ ਵਕਤ ਹਾਲ ਇਹ ਹੋਇਆ ਵੀ ਜੇ ਨਾ ਘਰ ਦੇ ਵਿੱਚ ਪ੍ਰਾਹੁਣੇ ਜਿਹੜੇ ਨੇ ਆ ਜਾ ਤੂੰ ਵੀ ਆ ਜਾ, ਵੀ ਤੂੰ ਵੀ ਆ ਜਾ, ਤੂੰ ਵੀ ਆ ਜਾ, ਤੇ ਪੀਪੇ 'ਚ ਆਟਾ ਨਾ ਹੋਵੇ उन्होंने ਤੇ ਫਿਰ ਆਲੇ ਦੁਆਲੇ ਝਾਕਦੇ ਆ। उन्होंने आंकड़े भी दिए। वो कहते हैं कि जो लॉन्ग पिक्चर था कि सरी में 1100 लोगों का दाखिल होगा, लेकिन it actually was three times more, above 3,000 people entered Surrey. So she was quite concerned, और मेरे ख्याल से concern बनता भी है। खैर, इस बारे में बातचीत हम जारी रखेंगे। Why immigrants leaving Canada? Stay with us। वापस आते हैं कुछ व्यापारिक संदेशों के बाद। ਐਕਸਪ੍ਰੈਸ ਐਂਟਰੀ ਦੇ ਵਿੱਚ ਪੀਆਰ ਲਈ ਅਪਲਾਈ ਕਰਨਾ ਹੈ ਤਾਂ ਆਈਡੀਆ ਇਮੀਗ੍ਰੇਸ਼ਨ ਦੇ ਨਵਨੀਤ ਸ਼ਰਮਾ ਜੀ ਨੂੰ ਕਰੋ ਕਾਲ 604 597 1119 ਤੇ। BC ਦੇ ਵਿੱਚ PNP ਜਾਂ ਫਿਰ ਸਸਕੈਚੁਅਨ ਦੇ ਵਿੱਚ SINP ਦੇ ਲਈ ਗਾਈਡੈਂਸ ਦੀ ਲੋੜ ਹੈ। ਸਟੂਡੈਂਟਸ ਨੇ ਐਪਲੀਕੇਸ਼ਨ ਫਾਈਲ ਕਰਨੀ ਹੈ। ਸਟੱਡੀ ਵੀਜ਼ਾ, ਵਰਕ ਪਰਮਿਟ, ਮੈਰਿਜ, LMIA ਐਪਲੀਕੇਸ਼ਨ, ਓਨਰ ਆਪਰੇਟਰ ਜਾਂ ਫਿਰ ਇਨਵੈਸਟਮੈਂਟ ਐਪਲੀਕੇਸ਼ਨ, ਕੇਅਰ ਗਿਵਰ ਨੈਨੀ ਪ੍ਰੋਗਰਾਮ ਦੇ ਲਈ ਅਪਲਾਈ ਕਰਨ ਦੇ ਵਿੱਚ ਮਦਦ ਕਰਦੇ ਨੇ। ਆਈਡੀਆ ਇਮੀਗ੍ਰੇਸ਼ਨ ਦੇ ਦਫ਼ਤਰ ਸਰੀ ਕਲੋਨਾ ਤੇ ਰਜ਼ਾਈਨਾ ਵਿਖੇ ਨੇ। ਸਰੀ ਦਾ ਦਫ਼ਤਰ ਯਾਰਕ ਸੈਂਟਰ ਵਿਖੇ ਯੂਨਿਟ ਨੰਬਰ 209 7928 128 ਸਟਰੀਟ 604 597 1119 ਆਈਡੀਆ ਇਮੀਗ੍ਰੇਸ਼ਨ। ਘਰ ਦਾ ਪਲਾਨ ਤੇ ਬਣ ਗਿਆ, ਟੂਟੀਆਂ ਤੇ ਟੱਬ ਕਿੱਥੋਂ ਲੈਣੇ ਆ ਸ਼ੇਰਿਆ? ਸਰਦਾਰ ਨਾਰਥ ਅਮਰੀਕਾ ਦਾ ਸਭ ਤੋਂ ਵੱਡਾ ਤੇ ਸਭ ਤੋਂ ਸੋਹਣਾ ਸ਼ੋਰੂਮ ਹੈ HD ਪ੍ਰੋਡਕਟ। ਇਹ ਤੋਂ ਬਿਨਾ ਕਿਤੇ ਹੋਰ ਗੱਲ ਨਹੀਂ ਬਣਨੀ। ਕਮਾਓ ਏ ਫੋਨ 604 231 9592। ਹੁਣੇ ਲਓ ਸਰਦਾਰ 604 231 9592। ਆਪਣੇ ਡ੍ਰੀਮ ਹਾਊਸ ਵਿੱਚ ਬਾਥਰੂਮ ਅਤੇ ਕਿਚਨ ਦੀ ਯੂਨੀਕ ਲੁੱਕ ਵਾਸਤੇ ਇੱਕ ਗੇੜਾ HTA ਦੇ ਸ਼ੋਰੂਮ ਸਿੰਪਸਨ ਅਤੇ ਬ੍ਰਿਜਪੋਰਟ ਦੇ ਕਾਰਨਰ ਤੇ ਜ਼ਰੂਰ ਮਾਰੋ। ਕਾਲ HTA 604 231 9592। बिरयानी, गोट कढ़ाई, निहारी चिकन कढ़ाई, बारबेक्यू बीफ कबाब कढ़ाई। ਕਿਹੜਾ ਖਾਣ ਪੀਣ ਦਾ ਮੰਤਰ ਪੜ ਰਹੀ ਹੈ? ਇਹ ਮੰਤਰ ਹਾਊਸ ਆਫ ਚਿਕਨ ਦੇ ਡਿਸ਼ਸ ਦਾ ਹੈ। ਚਾਹੇ वो बिरयानी हो या फिर गोट कढ़ाई, कल दे डिनर भूल नहीं सकती। अभी भी हाथों से खुशबू नहीं जा रही। ਹਾਂ, ਮੈਂ ਵੀ ਸੁਣਿਆ ਹਾਊਸ ਆਫ ਚਿਕਨ ਦਾ ਕ੍ਰਿਸਪੀ ਗ੍ਰਿਲਡ ਚਿਕਨ ਜਾਂ ਫਿਰ ਤੰਦੂਰੀ ਚਿਕਨ, ਵਿੰਗਸ, 버ਗਰ, ਪੈਰੀ ਪੈਰੀ ਬਹੁਤ ਹੀ ਸਵਾਦ ਨੇ। ਪਹੁੰਚੋ 8223 120th ਸਟਰੀਟ ਡਲਟ ਵਾਲੇ ਪਾਸੇ। ਟੈਲੀਫੋਨ ਨੰਬਰ 2364661119। ਇੱਕ ਵਾਰੀ ਹਾਊਸ ਆਫ ਚਿਕਨ ਦੀ ਬਿਰਿਆਨੀ ਖਾਓਗੇ, ਪਾਕਿਸਤਾਨ ਦੀ ਬਿਰਿਆਨੀ ਭੁੱਲ ਜਾਓਗੇ। ਹਾਊਸ ਆਫ ਚਿਕਨ। ਇਮੀਗ੍ਰੇਸ਼ਨ ਦੇ ਮਾਮਲੇ ਦੇ ਵਿੱਚ ਸਹੀ ਸਲਾਹ ਤੁਹਾਡੇ ਹਿੱਤ ਦੇ ਵਿੱਚ ਫੈਸਲੇ ਕਰਵਾਉਂਦੀ ਹੈ, ਜਿਸ ਲਈ ਨਿਊ ਵਰਲਡ ਕੈਨੇਡਾ ਇਮੀਗ੍ਰੇਸ਼ਨ ਸਰਵਿਸਿਜ਼ ਦੇ ਬਲਵਿੰਦਰ ਜੀਤ ਬਾਸੀ ਨੂੰ ਕਰੋ ਕਾਲ 604 572 4000। ਇਹ ਸਰਟੀਫਾਈਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਤੇ ICCRC ਦੇ ਮੈਂਬਰ ਨੇ ਔਰ 2011 ਤੋਂ ਸੇਵਾਵਾਂ ਦੇ ਰਹੇ ਹਨ। ਇਮੀਗ੍ਰੇਸ਼ਨ ਦੇ ਹਰ ਮਸਲੇ ਦੇ ਲਈ ਕਰੋ ਕਾਲ 604 575 8000, ਯੂਨਿਟ ਨੰਬਰ 403 83 18 120 ਸਟਰੀਟ ਸਰੀ, ਜਾਂ ਵਿਜ਼ਿਟ ਕਰੋ www.newworldcanada.ca। ਹਾਊਸ ਵਾਰਮਿੰਗ ਪਾਰਟੀ ਤੇ ਸਾਰਿਆਂ ਦੇ ਨਿਗਾਹ ਘਰ ਦੇ ਬਲਾਈਂਡਸ ਵਾਲੀ ਸੀ। ਇਹਨਾਂ ਨੂੰ ਕੀ ਪਤਾ ਇਹ ਘਰ ਦੀ ਸਜਾਵਟ ਗ੍ਰੇਟ ਬਲਾਈਂਡਸ ਦਾ ਕਮਾਲ ਹੈ। ਗ੍ਰੇਟ ਬਲਾਈਂਡਸ ਦੇ ਮਾਡਰਨ ਡਿਜ਼ਾਈਨ ਦੀ ਬਹੁਤ ਜ਼ਿਆਦਾ ਵੱਡੀ ਸਿਲੈਕਸ਼ਨ ਦੇਖਣ ਤੇ ਖਰੀਦਣ ਦੇ ਲਈ ਇਕਲੌਤੇ ਸ਼ੋਰੂਮ ਦਾ ਪਤਾ ਹੈ ਯੂਨਿਟ ਨੰਬਰ 14 13478 78th ਐਵਨਿਊ 604 503 7007 ਤੇ ਕਰੋ ਕਾਲ। ਗ੍ਰੇਟ ਬਲਾਈਂਡਸ ਦੇ ਅਮਰੀਕਾ ਵਾਲੇ ਸ਼ੋਰੂਮ ਦਾ ਪਤਾ 3705 ਅਵਰਨ ਵੇ, ਅਵਰਨ, ਵਾਸ਼ਿੰਗਟਨ 253321 7007, ਜਾਂ greatblindscanada.com ਤੇ ਕਰੋ ਵਿਜ਼ਿਟ। ਘਰ ਜਿੱਥੇ ਮਰਜ਼ੀ ਲੋ, ਪਰਦਾ ਗ੍ਰੇਟ ਬਲਾਈਂਡਸ ਤੋਂ ਹੀ ਲਵਾਓ। ਮੀਡੀਆ ਵੇਸ ਦੇ ਪਲੇਟਫਾਰਮ ਤੋਂ ਜੀ ਪ੍ਰੋਗਰਾਮ ਆਪ ਸਭ ਤੱਕ ਪਹੁੰਚਾ ਰਹੇ ਨੇ। ਫੈਮਿਲੀ ਕੇਅਰ ਫਾਰਮੇਸੀ ਕਮਿਊਨਿਟੀ ਦੀ ਆਪਣੀ ਫਾਰਮੇਸੀ ਹੈ, ਜਿੱਥੋਂ ਤੁਸੀਂ ਹਰ ਪ੍ਰਕਾਰ ਦੀ ਦਵਾਈ ਬੂਟੀ, ਵਿਟਾਮਿਨ, ਸਪਲੀਮੈਂਟਸ ਤੇ ਹਰਬਲ ਮੈਡੀਸਨਸ ਲੈ ਸਕਦੇ ਹੋ। ਹੋਮੋਪੈਥਿਕ ਡਾਕਟਰ ਵੀ ਅਵੇਲੇਬਲ ਹੈ। ਹਫਤੇ ਦੇ 7 ਦਿਨ ਖੁੱਲ੍ਹੇ ਰਹਿਣ ਵਾਲੀ
ਫਾਰਮੇਸੀ ਦੀਆਂ 3 ਲੋਕੇਸ਼ਨਸ ਨੇ, ਸਰੀ, ਡੈਲਟਾ ਤੇ ਵਾਈਟ ਰੌਕ ਵਿਖੇ। 6045811900 ਤੇ ਕਰ ਸਕਦੇ ਹੋ ਸੰਪਰਕ। ਪਾਇਲ ਚਾਟ ਹਾਊਸ ਪ੍ਰੋਗਰਾਮ ਦੇ ਸਪਾਂਸਰ ਨੇ ਸਰੀ ਦਾ ਪਹਿਲਾ ਰੈਸਟੋਰੈਂਟ ਹੈ ਜਿਹੜਾ 24 ਘੰਟੇ ਖੁੱਲ੍ਹਦਾਰ ਹੈਵੀ ਪਾਇਲ ਬਿਜ਼ਨਸ ਸੈਂਟਰ ਵਿਖੇ। ਖਾਣੇ ਦਾ ਬੈਠ ਕੇ ਆਨੰਦ ਮਾਣੋ ਜਾਂ ਆਰਡਰ ਕਰੋ 6045961990 ਤੇ। ਬਾਕੀ 100 ਬੰਦੇ ਦੀ ਕੇਟਰਿੰਗ ਕਰਵਾਉਣੀ ਆ, ਉਸ ਲਈ ਤੁਸੀਂ ਹਰਨੇਕ ਜੀ ਨਾਲ ਕਰ ਸਕਦੇ ਹੋ ਸੰਪਰਕ 6045187444। ਕੰਮ ਦੀ ਤਲਾਸ਼ ਦੇ ਵਿੱਚ ਤਾਂ ਲੋਕਲ ਕੰਪਨੀ ਨੂੰ ਲੋਕਲ ਤੇ ਲੌਂਗ ਹੌਲ ਟਰੱਕ ਡਰਾਈਵਰਾਂ ਦੀ ਤੁਰੰਤ ਜ਼ਰੂਰਤ ਹੈ, ਪਰ ਡਰਾਈਵਰ ਦੇ ਪਾਸ 1 ਸਾਲ ਦਾ ਤਜਰਬਾ ਹੋਣਾ ਲਾਜ਼ਮੀ ਹੈ। ਲੌਂਗ ਹੌਲ ਡਰਾਈਵਰਸ ਨੂੰ 70 ਸੈਂਟ ਪ੍ਰਤੀ ਮੀਲ ਦੇ ਹਿਸਾਬ ਨਾਲ ਪੇ ਕੀਤਾ ਜਾਏਗਾ। 6047254259 ਤੇ ਕਰੋ ਕਾਲ। ਫੌਜਦਾਰੀ ਮਾਮਲਾ ਪੈ ਗਿਆ ਸੈਕਸ਼ੂਅਲ ਅਸੌਲਟ ਤੇ ਥੈਫਟ ਦੇ ਨਾਲ ਡਰਾਈਵਿੰਗ ਅਫੈਂਸਿਸ ਵਰਗੇ ਚਾਰਜਸ ਦਾ ਸਾਹਮਣਾ ਕਰ ਰਹੇ ਹੋ ਤਾਂ ਕ੍ਰਿਮੀਨਲ ਲਾਇਰ ਗਗਨ ਨਾਲ ਨੂੰ 6045274749 ਦੇ ਉੱਤੇ ਕਾਲ ਕਰੋ। ਗਗਨ ਨਾਲ BC, ਅਲਬਰਟਾ, ਮੈਨੀਟੋਬਾ ਤੇ ਅੰਟਰੀਓ 4 ਸੂਬਿਆਂ ਦੇ ਵਿੱਚ ਆਪਣੇ ਕਲਾਇੰਟਸ ਨੂੰ ਬੜੇ ਪੇਚੀਦਾ ਕੇਸ ਜਿੱਤ ਕੇ ਦੇ ਚੁੱਕੇ ਨੇ। ਔਰ ਉਹਨਾਂ ਦਾ ਦਫ਼ਤਰ ਦਾ ਪਤਾ ਹੈ 6625 152 A ਸਟਰੀਟ 6045274769 ਦੇ ਉੱਤੇ ਕਾਲ ਕਰਕੇ ਗਗਨ ਨਾਲ ਕਰ ਸਕਦੇ ਹੋ ਜੀ ਗੱਲਬਾਤ। ਬਾਕੀ ਘਰ ਬਣਾ ਰਹੇ ਹੋ ਨਵਾਂ ਜਾਂ ਰੈਨੋਵੇਟ ਕਰ ਰਹੇ ਹੋ ਤਾਂ ਹਾਈ ਐਂਡ ਬ੍ਰਾਂਡ ਨੇਮਸ ਨੂੰ ਕੈਰੀ ਕਰਨ ਵਾਲੇ HTA ਪ੍ਰੋਡਕਟਸ ਦੇ ਸ਼ਾਨਦਾਰ ਸ਼ੋਰੂਮਸ ਦੇ ਵਿੱਚ ਜ਼ਰੂਰ ਜਾਓ। ਸ਼ਾਨਦਾਰ ਸ਼ੋਰੂਮਸ ਰਿਚਮੰਡ, ਵੈਨਕੂਵਰ ਤੇ ਸਰੀ ਵਿਖੇ ਨੇ। ਸ਼ੋਰੂਮ 'ਚ ਜਾਓ, ਚੱਲਦੇ ਪ੍ਰੋਡਕਟ ਦੇਖੋ, ਪਸੰਦ ਕਰੋ, ਆਪਣੇ ਘਰ ਦੇ ਵਿੱਚ ਲਗਵਾਓ। ਔਰ HTA ਪ੍ਰੋਡਕਟਸ ਦੇ ਮੁਤਲਕ ਹੋਰ ਕਿਸੇ ਪ੍ਰਕਾਰ ਦੀ ਜਾਣਕਾਰੀ ਦੇ ਲਈ ਸਾਬੀ ਔਲਖ ਹੋਰਾਂ ਨੂੰ ਕਰ ਸਕਦੇ ਹੋ ਕਾਲ 6047285339 ਦੇ ਉੱਤੇ ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਮੀਡੀਆ ਵੇਜ਼ ਦੇ ਪਲੇਟਫਾਰਮ ਤੋਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਜਿਹੜੀ ਅਸੀਂ ਗੱਲਬਾਤ ਕਰ ਰਹੇ ਹਾਂ ਖਾਸ ਤੌਰ ਦੇ ਉੱਤੇ ਇਮੀਗ੍ਰੈਂਟਸ ਨੇ ਜਿਹੜੇ ਉਹ ਕਿਉਂ ਕੈਨੇਡਾ ਨੂੰ ਛੱਡ ਕੇ ਜਾ ਰਹੇ ਹੈ, ਕੀ ਕਾਰਨ ਕੀ ਹੈ। ਥੋੜ੍ਹਾ ਸਮਾਂ ਪਹਿਲਾਂ ਤੁਹਾਡੇ ਨਾਲ ਗੱਲਬਾਤ ਜਿੱਥੇ ਆ ਕੇ ਰੁਕੀ ਸੀ ਉਹ ਸੀ ਕਿ ਕਿਸ ਪ੍ਰਕਾਰ ਸਰੀ, ਜਿਸ ਦੇ ਵਿੱਚ ਕਿ ਕਿਹਾ ਜਾਂਦਾ ਸੀ ਕਿ 1000 ਤੋਂ 1200 ਜਿਹੜੇ ਨਵੇਂ ਲੋਕ ਨੇ ਸਾਡੇ ਖੇਤਰੀ ਇਲਾਕੇ ਨੂੰ ਆਪਣਾ ਹਰ ਮਹੀਨੇ ਘਰ ਬਣਾਉਂਦੇ ਆ, ਉਸ ਤੋਂ ਕਿਤੇ ਗਿਣਤੀ ਜ਼ਿਆਦਾ ਹੈ। ਔਰ ਸਕੂਲਾਂ ਦਾ ਜਿਹੜਾ ਹਾਲ ਹੈ ਉਹ ਹਸਪਤਾਲ ਦਾ ਅਤੇ ਸਕੂਲਾਂ ਦਾ ਹਾਲ ਦੋਹੇ ਖੇਤਰ ਜਿੱਥੇ ਸਿਹਤ ਸੇਵਾਵਾਂ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਸ਼ਹਿਰ ਨੂੰ, ਖੇਤਰੀ ਇਲਾਕੇ ਨੂੰ, ਮੁਲਕ ਨੂੰ ਚਲਾਉਣ ਵਾਲੇ ਜਿਹੜੇ ਬੱਚਿਆਂ ਨੇ ਸਿੱਖਿਆ ਪ੍ਰਾਪਤ ਕਰਨੀ, ਉੱਥੇ ਸਕੂਲਾਂ ਦਾ ਕੀ ਹਾਲ ਹੈ। ਪਿਛਲੇ ਸਮੇਂ ਤੋਂ ਨਿਰੰਤਰ ਜਿਉਂ ਹੀ ਜਿਹੜੇ ਆਪਣੇ ਪੋਰਟੇਬਲਸ ਨੇ ਉਹਨਾਂ ਨੂੰ ਸਕੂਲਾਂ ਦੇ ਵਿੱਚ ਵੱਧ ਰਹੀ, ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ ਦੇ ਕਾਰਨ ਪੋਰਟੇਬਲਸ ਨੂੰ ਰੱਖਣਾ ਸ਼ੁਰੂ ਕੀਤਾ, ਉਦੋਂ ਤੋਂ ਮਾਪੇ ਇਸ ਗੱਲ ਦੇ ਉੱਤੇ ਇਤਰਾਜ਼ ਜਤਾਉਂਦੇ ਆ, ਕੰਸਰਨ ਜਤਾਉਂਦੇ ਸੀ। ਕਿਉਂ? ਫਿਰ ਉਹਨਾਂ ਨੇ ਇਤਰਾਜ਼ ਜਤਾਇਆ, ਹੁਣ ਤਾਂ ਵਿਦਰੋਹ ਕਰਦੇ ਆ। ਪਰ ਪੋਰਟੇਬਲਸ ਦੀ ਜਿਹੜੀ ਗਿਣਤੀ ਆ ਉਹ ਘਟੀ ਨਹੀਂ ਬਲਕਿ ਵਧੀ ਹੈ। ਕਾਰਨ ਕਿ ਵਸੋਂ ਬਹੁਤ ਜ਼ਿਆਦਾ ਵਧੀ ਹੈ। ਪਰ ਇਸ ਗੱਲ ਦਾ ਕਿਸੇ ਵੀ ਤਰ੍ਹਾਂ ਦਾ ਜਿਹੜਾ ਪੁਖਤਾ ਪ੍ਰਬੰਧ ਹੈ ਉਹ ਨਹੀਂ ਕੀਤਾ ਗਿਆ। ਸਰਕਾਰਾਂ ਬਦਲ ਗਈਆਂ, ਇੱਕ ਪਾਰਟੀ ਨੇ ਦੂਜੀ ਨੂੰ ਬਲੇਮ ਕਰ ਲਿਆ, ਦੂਜੀ ਨੇ ਦੂਜੀ ਨੂੰ ਕਰ ਲਿਆ। ਇਹ ਨਿਰੰਤਰ ਚੱਲਦਾ ਰਿਹਾ। ਔਰ ਅੱਜ ਇਸ ਟਾਈਮ ਦੇ ਉੱਤੇ ਸਿਚੁਏਸ਼ਨ ਹੈ ਕਿ ਜਿੱਥੇ ਬਲੇਮਿੰਗ ਗੇਮ ਤੋਂ ਬਾਅਦ ਲੋਕਾਂ ਦਾ ਇਸ ਤਰ੍ਹਾਂ ਦੇ ਰਾਜਨੀਤਿਕ ਜਿਹੜੇ ਪਲਟੇ ਨੇ ਨਾ, ਉਹਨਾਂ ਦੇ ਵਿੱਚ ਵੀ ਯਕੀਨ ਨਹੀਂ ਰਿਹਾ। ਕਿਉਂਕਿ ਧਰਾਤਲੀ ਪੱਧਰ ਦੇ ਉੱਤੇ ਜਿਹੜੇ ਮਸਲੇ ਨੇ ਉਹਨਾਂ ਦਾ ਹੱਲ ਤਾਂ ਨਿਕਲ ਨਹੀਂ ਰਿਹਾ। ਚਾਹੇ ਸਰੀ ਦੀਆਂ ਸਿਹਤ ਸੇਵਾਵਾਂ ਦਾ ਵਾਲਾ ਖੇਤਰ ਹੈ ਅਤੇ ਚਾਹੇ ਹੈ ਜੀ ਸਿੱਖਿਆ ਵਾਲਾ। ਯਾਦ ਰਹੇ, ਇਸ ਮੁਲਕ ਦੇ ਵਿੱਚ ਹਰ ਇੱਕ ਵਿਅਕਤੀ ਜਿਹੜਾ ਇੱਥੇ ਆਉਂਦਾ, ਲੈਂਡ ਕਰਦਾ, ਉਸ ਦੇ ਲਈ ਸਿਹਤ ਸੇਵਾਵਾਂ ਦੇਣਾ ਅਤੇ ਬੱਚਿਆਂ ਨੂੰ ਹਾਈ ਸਕੂਲ ਦੀ ਸਿੱਖਿਆ ਦੇਣਾ ਜਿਹੜਾ ਹੈ ਉਹਨਾਂ ਦਾ ਮਨੁੱਖੀ ਅਧਿਕਾਰ ਹੈ। ਚਾਰਟਰ ਆਫ ਰਾਈਟਸ ਦੇ ਅੰਤਰਗਤ ਹਰ ਵਿਅਕਤੀ ਦਾ ਇਹ ਪਹਿਲਾ ਅਧਿਕਾਰ ਹੈ। ਔਰ ਦੋਹੇ ਖੇਤਰ ਇਸ ਵਕਤ ਕ੍ਰਾਈਸਿਸ ਦੇ ਵਿੱਚੋਂ ਲੰਘ ਰਹੇ ਆ। ਤਾਂ ਕਿਉਂ? ਨਿਰਸੰਦੇਹ ਹੁਣ ਹਰ ਵਕਤ ਤਾਂ ਉਹ ਕਹਿੰਦੇ ਨਹੀਂ ਹੁੰਦੇ ਵੀ ਨਵਾਂ ਜਦੋਂ ਵਿਆਹ ਹੁੰਦਾ ਨਾ, ਅੱਛਾ ਨੇ ਚਾਅ ਹੁੰਦਾ ਸਾਰਿਆਂ ਨੂੰ, ਕੈਨੇਡਾ 'ਚ ਆਉਣ ਦਾ ਵੀ ਚਾਅ ਹੁੰਦਾ, ਕੁਛ ਕੁ ਦਿਨਾਂ 'ਚ ਉਤਰ ਜਾਂਦਾ। ਕਿਉਂਕਿ ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਸਕੂਲ ਲੈ ਕੇ ਜਾਣਾ ਔਰ ਤੁਹਾਡੇ ਏਰੀਏ ਦੇ ਸਕੂਲ ਦੇ ਵਿੱਚ ਜਗ੍ਹਾ ਹੈ ਨਹੀਂ, ਫਿਰ ਤੁਸੀਂ ਘਰ ਰਹਿਣ ਦੇ ਲਈ ਲੱਭਦੇ ਹੋ, ਤੁਹਾਡੇ ਰਹਿਣ ਲਈ ਕਿਰਾਏ 'ਤੇ ਮਕਾਨ ਹੈ ਨਹੀਂ। ਤੁਸੀਂ ਸਟੋਰ ਦੇ ਵਿੱਚ ਗਰੋਸਰੀ ਲਈ ਲਿਆਉਂਦੇ ਹੋ, ਖਾਣ ਲਈ ਕੁਛ ਲੈਣ ਜਾ ਰਹੇ ਹੋ, ਤਾਂ ਤੁਹਾਡੇ ਹੱਥ ਦੇ ਵਿੱਚ ਨੋਟ ਜ਼ਿਆਦਾ ਜਾਂਦੇ ਹੈ ਪਰ ਸਮਾਨ ਘੱਟ ਆਉਂਦਾ। ਤੁਸੀਂ ਆਪਣੇ ਬੱਚੇ ਨੂੰ ਸਿੱਖਿਆ ਦੇਣਾ ਚਾਹੁੰਦੇ ਹੋ ਅਤੇ ਸਿੱਖਿਆ ਦੇ ਲਈ ਹੈ ਨਹੀਂ ਜਗ੍ਹਾ, ਤੁਹਾਨੂੰ ਸਿਹਤ ਸੇਵਾਵਾਂ ਦੀ ਜ਼ਰੂਰਤ ਪੈਂਦੀ ਹੈ, ਤਾਂ ਤੁਸੀਂ 10-10 ਘੰਟੇ ਐਮਰਜੈਂਸੀ ਦੇ ਵਿੱਚ ਵੇਟ ਕਰ ਰਹੇ ਹੋ। वैसे दीदी ਤਾਂ इमिग्रेंट सोच ला कितने फंस गया। हमारी जो लिबरल सरकार है जी, उन्होंने इमिग्रेंट्स को बुला तो लिया यहाँ, जी, लेकिन उनके लिए कोई जिम्मेदारी नहीं ली। बिल्कुल। कोई एक्चुअली ये नहीं कहा कि ये इमिग्रेंट्स है तो इनके लिए ये है, दिस इज़ हाउ दे कैन कोप अप। इतने सारे इमिग्रेंट्स को यहाँ बुलाना और इस तरह से निगलेक्ट करना या इस तरह से ये इमिग्रेंट्स के
कहानी जब हम सुनते हैं तो it really does bother. वैसे top 9 reasons why immigrants are leaving Canada. Canada is a beautiful country that brings several opportunities to improve career and personal life of immigrants. However, with growing living expenses, number of immigrants leaving Canada has increased significantly for various reasons. और वो various reasons क्या है? Many of them are already permanent residents and Canadian citizens. If you're a newcomer planning to come to Canada, I'd like you to listen to this. 9 reasons why people leave Canada. और वो 9 reasons क्या है? जी Having high and unrealistic expectations. Some visitors to Canada arrive with high expectations. They search for YouTube videos and believe that life in Canada is ideal. They look at things and they think, oh, this is the best country, this is what I have to do. It's not. No place is perfect, and Canada is no exception. Expecting to find employment immediately or purchase an expensive home in the first year is unrealistic. Everything takes time, and you will eventually accomplish your goals. Most individuals know how challenging it is to succeed in this situation, work or life. Do not expect everything to be perfect in Canada since things happen and you should be ready for any hardship. But unfortunately, people often fail to live up to their high expectations and they either give up or leave. Not finding the desired job. Immigrants come to Canada with high hopes, but not everyone succeeds in landing the job they want. However, many immigrants believe it could be easy to get the same position in Canada because they worked for a multinational corporation back in their home country. You may land great jobs in Canada, mostly you may not find the exact position you previously held or are currently looking for. Generally, it may take at least 1 to 3 years to find a position in your specific industry, despite having years of experience in your home country. It also depends on when and where you arrive in Canada and look for employment. Not finding a position in your field is not the end of the world. There are opportunities in other industries such as retail or restaurants. They will pay at least a minimum wage to manage basic expenses. If you intend to move Canada, there's a risk you might not get the job you're looking for. But with time, effort, and Canadian experience, you'll succeed. There's also little possibility that your employer will take advantage of the fact that you lack Canadian work experience by offering you a lesser pay scale. So Canadian experience is the key. Surviving the cold weather. 6 to 7 months of the year are extremely cold in Canada, and 2 to 3 of those months in particular can see lows of minus 25 to minus 30 degrees in Ontario. Saskatchewan and other northern provinces have cooler temperatures. Canada can be extremely cold for about 6 months. For example, the temperature in Ontario could drop to minus 25 to minus 30 degrees for a few months, especially during January. Moreover, the temperature is lower in northern provinces like Saskatchewan or Alberta. As a result, many people from warm climates struggling during the colder months. The first year is the hardest, but you get used to it as time passes. If at all possible, avoid traveling to Canada in the winter. Many people have never seen temperatures this low, so they do not know how cold Canada can get. Winter often discourages many people, as many leave Canada due to the weather. One suggestion for solving this issue is to get more involved in winter sports like hockey, ice skating, skiing, and snowboarding. Having financial difficulties. It is important to understand that not everyone in Canada is wealthy. Although it is a wonderful place to live, it is not simple to accumulate wealth. Recently, inflation in Canada has increased significantly with increase in price of groceries and gas. It is challenging since you will need to spend a lot of money on the settlement and pay a lot of taxes. There is a great misconception. If you think can immigrate to Canada and get extremely wealthy quickly, you'll have a lot of work. And some people can't stand it. They find it too challenging, so some start thinking about leaving the country.
However, it's critical to remember not to become depressed. This country is still a land of opportunity, and most of its citizens are successful. Many successful immigrants have made incredible money simply by relocating to Canada, proving they might give time and effort to grow and adjust to the country. Becoming homesick. Being apart from home. Being apart from home is difficult. It's not always possible for newcomers to board a plane and see their families and friends. Sometimes you might not even have the funds or the time to return home. Not to mention that many immigrants arrive in Canada unaccompanied before they may bring their families. Most of these people experience feelings of alienation and loneliness. Occasionally, they're forced to say goodbye to their loved ones back home, including their spouses, children, and parents. Moving to a foreign nation where you know no one can be challenging, it can be a strong reason for a new immigrant to depart Canada. Difficulty in starting over. Starting over is rarely a pleasant experience for anyone. However, it is necessary to understand that even if you hold a managerial position in your own home country, you might need to start from the beginning in Canada. Having prior experience would undoubtedly give you an advantage, but it does not mean you find a managerial position from beginning. Once you get a Canadian experience, you can grow and find other opportunities, but it could be unrealistic to find everything immediately after you land. However, the key is not to give up when things are challenging, especially at first. Many people struggle under pressure, which makes them depressed and unable to start over and improve their lives. Then comes having health issues. Even when people are healthy in Canada, they occasionally receive a serious medical diagnosis. Although they could receive the therapy in Canada, it might make more sense for them to receive it there with the assistance of friends and family. Additionally, they could need to return home if a family member suffers from a serious illness or if they have to care for their aging parents. In this case, they can sponsor their parents, but the application process is time consuming and not everyone is qualified to sponsor. Expensive real estate and rentals. In a few Canadian cities, real estate can be pretty pricey. For example, expect to pay $2 to $3 million for a tiny house if you travel to Toronto or Vancouver. People frequently work hard and cannot purchase the home of their dreams, especially in large areas like Toronto and Vancouver. Not only are immigrants affected by this issue, but many Canadians also struggle to pay the high cost of housing in Canada's major cities. Similarly, rents are becoming increasingly high as there is a growing demand for housing and many struggles to find affordable housing in Canada. Expensive public health and medical treatment. Although public health care is free in Canada, it does not cover everything. Remember that it is your responsibility to purchase any prescription drugs. In addition, the public health system does not cover dentists. Therefore, you should expect to pay a high amount if you require complicated treatments. Sometimes booking a flight, returning home, and receiving dental care may be less expensive. Another intriguing fact is that Canada, it's typical to see the nurse first and the doctor later, depending on the situation. For example, if you're ill, your doctor will see you for 10 minutes before writing a prescription to address your medical problems. Moreover, there are long wait times for getting medical appointments. Even if you have to go to an emergency room, there can be 3 to 4 hours of waiting. So these are the things that makes people run away, leave Canada. It's not right. It's not good. खैर दोस्तों आप सुन रहे www.mwlive.ca. We'll take a quick commercial break. We'll be right back. ਮੀਟ ਦੀ ਵੈਰਾਈਟੀ ਹੋ ਸਕਦੀ ਹੈ, ਪਰ ਇੱਕ ਹੀ ਥਾਂ ਤੇ ਜਾਣਾ ਕੱਚਾ ਮੀਟ ਸ਼ਾਪ ਤੇ, ਜਿੱਥੋਂ ਕਿ ਫਰੈਸ਼ ਤੇ ਮੈਰੀਨੇਟਡ ਮੀਟ ਦੀ ਵੱਡੀ ਵੈਰਾਈਟੀ ਤੁਸੀਂ ਲੈ ਸਕਦੇ ਹੋ। ਵੈਜੀਟੇਰੀਅਨਸ ਲਈ ਵੈਜੀ ਪਨੀਰ ਟਿੱਕਾ ਤੇ ਹੋਰ ਵੀ ਬੜੀਆਂ ਆਈਟਮਸ ਨੇ। ਕੱਚਾ ਮੀਟ ਸ਼ਾਪ ਦੀਆਂ 18 ਲੋਕੇਸ਼ਨਸ ਤੇ ਜਾਓ। ਪਾਰਟੀ ਤੁਹਾਡੀ ਆਪਣੇ ਘਰ ਦੇ ਵਿੱਚ ਹੈ ਜਾਂ ਫਿਰ ਵੀਕਐਂਡ ਪਾਰਟੀ ਹੈ, ਇਕੱਠ ਹੈ, ਹਰ ਤਰ੍ਹਾਂ ਦਾ ਮੀਟ ਖਰੀਦਣਾ ਜਾਓ 18 ਲੋਕੇਸ਼ਨਸ ਦੇ ਵਿੱਚ। ਔਰ ਨੇੜੇ ਦੀ ਲੋਕੇਸ਼ਨ ਦਾ ਪਤਾ ਜਾਣਨ ਦੇ ਲਈ ਕੱਚਾ ਮੀਟ ਸ਼ਾਪ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਕੱਚਾ ਮੀਟ ਸ਼ਾਪ।
ਭਰੋਸੇਯੋਗ ਸੇਵਾਵਾਂ ਲਈ ਆਪਣੀ ਕਮਿਊਨਿਟੀ ਦੀ ਆਪਣੀ ਫਾਰਮੇਸੀ ਫੈਮਿਲੀ ਕੇਅਰ ਫਾਰਮੇਸੀ। ਇੱਥੋਂ ਤੁਸੀਂ ਦਵਾਈਆਂ, ਵਿਟਾਮਿਨ, ਸਪਲੀਮੈਂਟ, ਹਰਬਲ ਮੈਡੀਸਨ, ਵਾਕਰ, ਵੀਲਚੇਅਰ, ਬ੍ਰੈਸਟ ਪੰਪ ਦੇ ਨਾਲ ਮੈਕਸਿਮਮ ਕਵਰੇਜ ਹੀ ਨਹੀਂ ਬਲਕਿ ਫ੍ਰੀ ਡਿਲੀਵਰੀ ਤੇ ਬਲਿਸਟਰ ਪੈਕ ਵੀ ਦਿੰਦੇ ਨੇ। ਤੁਹਾਡੇ ਪਰਿਵਾਰ ਦੀਆਂ ਸਾਰੀਆਂ ਦਵਾਈਆਂ ਨਾਲ ਸੰਬੰਧਿਤ ਜ਼ਰੂਰਤਾਂ ਪੂਰੀਆਂ ਕਰਦੇ ਨੇ। ਸਵੇਰੇ 7 ਵਜੇ ਤੋਂ ਸ਼ਾਮ ਦੇ 8 ਵਜੇ ਤੱਕ ਆਪਣੀਆਂ ਤਿੰਨੋਂ ਲੋਕੇਸ਼ਨ ਤੇ 8925 ਸਕਾਟ ਰੋਡ, ਡੈਲਟਾ, 6045990211, 128 ਸਟਰੀਟ ਐਂਡ 96 ਐਵਨਿਊ, 6045811900, 1539 ਜੌਨਸਨ ਰੋਡ, ਵਾਈਟ ਰੌਕ। ਫੈਮਿਲੀ ਕੇਅਰ ਫਾਰਮੇਸੀ। ਰੋਜ਼ਾਨਾ ਖਬਰਾਂ ਵਿੱਚ ਅਸੌਲਟ, ਸੈਕਸ਼ੂਅਲ ਅਸੌਲਟ, ਥੈਫਟ, ਡਰਾਈਵਿੰਗ ਆਫੈਂਸਸ ਤੇ ਹੋਰ ਬੜੇ ਕ੍ਰਿਮੀਨਲ ਐਕਟੀਵਿਟੀਜ਼ ਬਾਰੇ ਸੁਣਦੇ ਹਾਂ। ਕਈ ਵਾਰੀ ਗਊਮਾਰ ਹੋ ਜਾਂਦੀ ਹੈ। ਚਾਲਬਾਜ਼ ਲੋਕ ਸਾਊ ਬੰਦੇ ਨੂੰ ਫਸਾ ਦਿੰਦੇ ਨੇ ਤੇ ਨਾਲੇ ਕ੍ਰਿਮੀਨਲ ਚਾਰजेस ਲਗਵਾ ਦਿੰਦੇ ਨੇ। ਅਗਰ ਤੁਸੀਂ ਵੀ ਕ੍ਰਿਮੀਨਲ ਚਾਰजेस ਦਾ ਸਾਹਮਣਾ ਕਰ ਰਹੇ ਹੋ ਤਾਂ ਨੌਜਵਾਨ ਵਕੀਲ ਜੋ 4 ਪ੍ਰੋਵਿੰਸ BC, ਅਲਬਰਟਾ, ਮੈਨੀਟੋਬਾ, ਓਨਟਾਰੀਓ ਵਿੱਚ ਗੁੰਝਲਦਾਰ ਕੇਸਸ ਜਿੱਤੇ ਹਨ, ਕ੍ਰਿਮੀਨਲ ਲਾਇਰ ਗਗਨ ਨਾਹਲ। ਅੱਜ ਹੀ ਕਰੋ ਕਾਲ ਕ੍ਰਿਮੀਨਲ ਕੇਸ ਜਿੱਤਣ ਦੇ ਵਿੱਚ ਮਾਹਰ ਵਕੀਲ ਗਗਨ ਨਾਹਲ ਨੂੰ 604 527 4769, 6625 152 A Street, Surrey। For all criminal charges, call Gagan Nahal 604-527-4769. ਹੈਲੋ, ਤੁਸੀਂ ਕਿੱਥੇ ਹੋ? ਕੰਮ ਤੇ ਆ ਯਾਰ, ਦੱਸ। ਮੇਰੀ ਗੱਡੀ ਦਾ ਨਾ 132 ਸਟਰੀਟ ਤੇ ਛੋਟਾ ਜਿਹਾ ਕੋਲੀਜਨ ਹੋ ਗਿਆ। ਮੈਨੂੰ ਤਾਂ ਕੁਝ ਨਹੀਂ ਸਮਝ ਆ ਰਿਹਾ ਕਿੱਥੇ ਲੈ ਕੇ ਜਾਵਾਂ। ਨਾਲੇ ਮੈਨੂੰ ਤਾਂ ਇੱਥੇ ਸਭ ਕੁਝ ਬਲੈਕ ਐਂਡ ਵਾਈਟ ਨਜ਼ਰ ਆ ਰਿਹਾ। ਦੇਖ, ਪਹਿਲੀ ਗੱਲ ਤਾਂ ਰੱਬ ਨੇ ਬਚਾ ਕਰਤਾ, ਠੀਕ ਹੈ। ਨਾਲੇ ਜੋ ਤੈਨੂੰ ਬਲੈਕ ਐਂਡ ਵਾਈਟ ਨਜ਼ਰ ਆ ਰਿਹਾ ਨਾ, ਉਹ ਲਾਜ਼ਮੀ ਬਲੈਕ ਐਂਡ ਵਾਈਟ ਆਟੋ ਬੋਡੀ ਦਾ ਸਾਈਨ ਹੋਣਾ ਹੈ। ਸੋ ਗੱਡੀ ਬਲੈਕ ਐਂਡ ਵਾਈਟ ਆਟੋ ਬੋਡੀ ਤੇ ਲੈ ਜਾ। ਬਲੈਕ ਐਂਡ ਵਾਈਟ ਆਟੋ ਬੋਡੀ ICBC accredited ਅਤੇ ਫੁੱਲ ਸਰਵਿਸ ਆਟੋ ਬੋਡੀ ਸ਼ਾਪ ਹੈ। ਪਹੁੰਚੋ 7823 132 ਸਟਰੀਟ, ਸਰੀ ਦੇ ਵਿੱਚ। ਕਾਲ 6045030988। ਬਲੈਕ ਐਂਡ ਵਾਈਟ ਆਟੋ ਬੋਡੀ। कल सारे बड़े खुश सी। होना क्यों नहीं खुश, पेट जो उनके खुश थे बानीज कढ़ाई वाला के डिशेस के साथ। बेस्ट कढ़ाई डिशेस ओनली एट बानीज कढ़ाई वाला। लाहौरी कढ़ाई, अचारी कढ़ाई, कबाब कढ़ाई। बस हुण नहीं रह जांदा। बार्नीज कढ़ाई वाला है किथे? अपने सरी पिंड ते 8140 स्ट्रीट, second location 12889 84th Avenue, Surrey. Phone number 7785654416। चिकन, लैम, वेज कढ़ाई, नॉन वेज करी, हर किस्म के एपेटाइजर्स, नान, स्टफ्ड चिकन और लैम नान, बिरयानी, इनके डिशेस का क्या कहना। एक बार ट्राई करोगे बानीज कढ़ाई वाला कभी नहीं भूलोगे। आप खुश, बानीज कढ़ाई वाला खुश। ਮੌਰਗੇਜ ਕਿਸੇ ਵੀ ਪ੍ਰਕਾਰ ਦੀ ਲੈਣੀ ਹੈ ਤਾਂ ਐਂਕਰ ਮੌਰਗੇਜ ਕੈਨੇਡਾ ਨੂੰ ਸੰਪਰਕ ਕਰੋ। ਰੈਜ਼ੀਡੈਂਸ਼ੀਅਲ, ਕਮਰਸ਼ੀਅਲ, ਕੰਸਟਰਕਸ਼ਨ, ਪ੍ਰਾਈਵੇਟ ਮੌਰਗੇਜ ਜਾਂ ਫਿਰ ਰੀਫਾਈਨੈਂਸ ਤੇ ਇਕਵਿਪਮੈਂਟ ਫਾਈਨੈਂਸ ਲੈਣ ਦੇ ਲਈ ਇੱਕ ਹੀ ਨਾਮ ਐਂਕਰ ਮੌਰਗੇਜ ਕੈਨੇਡਾ ਤੁਹਾਡੀ ਮਦਦ ਕਰਨਗੇ। ਔਰ ਇਹਨਾਂ ਦੇ ਏਜੰਟਸ ਨੂੰ ਵੱਡੇ ਬੈਂਕਾਂ ਨਾਲ ਲੰਮਾ ਸਮਾਂ ਕੰਮ ਕਰਨ ਦਾ ਤਜਰਬਾ ਹੈ। ਨਵੇਂ ਬ੍ਰੋਕਰ ਵੀ ਹਾਇਰ ਕਰ ਰਹੇ ਹਨ। ਵਧੇਰੇ ਜਾਣਕਾਰੀ ਲਈ ਕਰੋ ਸੰਪਰਕ 7788802345। ਯੂਨਿਟ ਨੰਬਰ 204-2589 Cedar Park Place, Abbotsford। ਐਂਕਰ ਮੌਰਗੇਜ ਕੈਨੇਡਾ। ਮੀਡੀਆ ਵੇਵਸ ਦੇ ਪਲੇਟਫਾਰਮ ਤੋਂ ਜੀ ਪ੍ਰੋਗਰਾਮ ਦੇ ਵਿੱਚ ਅੱਜ ਗੱਲਬਾਤ ਜਿਹੜੀ ਚੱਲ ਰਹੀ ਹੈ ਖਾਸ ਤੌਰ ਦੇ ਉੱਤੇ ਨਵੇਂ ਇਮੀਗ੍ਰੈਂਟਸ ਨੇ ਉਹਨਾਂ ਦੀ ਘਰਾਂ ਨੂੰ ਵਾਪਸੀ ਦੇ ਪਿੱਛੇ ਜਿਹੜੇ ਵਾਪਸ ਪਰਤਣ ਦੇ ਜਾਂ ਕਿਸੇ ਹੋਰ ਮੁਲਕ ਜਾ ਕੇ ਮੁੜ ਬਹਾਲੀ ਕਰਨ ਦੇ ਕਾਰਨ ਨੇ ਜਿਹੜੇ ਉਹਨਾਂ ਦੇ ਮੁਤਲਕ ਗੱਲਬਾਤ ਆਪ ਸਭ ਨਾਲ ਸਾਂਝੀ ਕਰ ਰਹੇ ਹਾਂ ਕਿ ਇਹਦੇ ਪਿੱਛੇ ਕੀ ਕਾਰਨ ਕੀ ਨੇ, ਵਾਟ ਆਰ ਦ ਰੀਜ਼ਨਸ ਬਿਹਾਈਂਡ ਇਟ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਇੱਕ ਵੱਡਾ ਕਾਰਨ ਜਿਹੜਾ ਮੰਨਿਆ ਜਾ ਰਿਹਾ ਉਹ ਇਹ ਹੈ ਕਿ ਜੋ ਸੋਚਿਆ ਸੀ ਉਹ ਨਹੀਂ ਹੈ। ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਸੀ, ਤੁਹਾਨੂੰ ਯਾਦ ਹੋਏਗਾ 2010 ਦੇ ਵਿੱਚ ਆਪਣੇ ਵਿੰਟਰ ਓਲੰਪਿਕਸ ਹੋਈਆਂ ਸੀ। ਉਸ ਦੇ ਵਿੱਚ ਔਰ ਉਸ ਤੋਂ ਪਹਿਲਾਂ ਦੇ ਜਿੰਨੀ ਕੈਨੇਡਾ ਬਾਰੇ ਦੁਨੀਆ ਭਰ ਦੇ ਵਿੱਚ ਐਕਸਪੋਜ਼ਰ ਹੋਇਆ ਸੀ, ਉਸ ਦੇ ਵਿੱਚ ਵੱਡੀ ਪੱਧਰ 'ਤੇ ਗੱਲ ਸੀ ਕਿ ਦੁਨੀਆ ਦੇ ਪੂਰੇ ਨਕਸ਼ੇ ਦੇ ਉੱਤੇ ਸਾਰੀਆਂ ਸੁੰਦਰ ਅਤੇ ਬਿਹਤਰੀਨ ਥਾਵਾਂ ਜਿਹੜੀਆਂ ਰਹਿਣ ਵਾਲੀਆਂ ਨੇ, ਉਹਨਾਂ ਸਾਰੀਆਂ ਥਾਵਾਂ ਦੇ ਵਿੱਚੋਂ ਬਿਹਤਰੀਨ ਥਾਵਾਂ ਦੇ ਵਿੱਚੋਂ ਸਭ ਤੋਂ ਸਸਤੀ ਥਾਂ ਰਹਿਣ ਲਈ ਜਿਹੜੀ ਹੈ ਉਹ ਕੈਨੇਡਾ ਹੈ। ਔਰ ਅਗਰ ਤੁਸੀਂ ਵੀ ਆਪਣੇ ਵਿਚਾਰ ਵਟਾਂਦਰੇ ਦੇ ਅੰਕੜਿਆਂ ਨੂੰ ਪਿੱਛੇ ਜਾ ਕੇ ਦੇਖੋ, ਉਸ ਤੋਂ ਉਪਰੰਤ ਉਸ ਸਮੇਂ ਦੇ ਦੌਰਾਨ ਜਿਹੜਾ ਤਕਰੀਬਨ 2008 ਤੋਂ ਲੈ ਕੇ ਹੁਣ ਤੱਕ ਤੁਸੀਂ ਦੇਖੋ ਤਾਂ ਇਮੀਗ੍ਰੇਸ਼ਨ ਦੀ ਜਿਹੜੀ ਤਾਦਾਦ ਹੈ ਇਮੀਗ੍ਰੈਂਟਸ ਦੀ ਉਹ ਵੱਡੀ ਮਾਤਰਾ ਦੇ ਵਿੱਚ ਵਧੀ ਹੈ ਦੁਨੀਆ ਭਰ ਤੋਂ। ਸਾਡੇ ਸਥਾਨਕ ਖੇਤਰੀ ਇਲਾਕੇ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਵੀ ਇਸ ਚੀਜ਼ ਦਾ ਬੜੀ ਅੱਛੀ ਤਰ੍ਹਾਂ ਪਤਾ ਕਿ ਪਿਛਲੇ ਤਕਰੀਬਨ 20 ਸਾਲਾਂ ਦੇ ਦੌਰਾਨ ਰੀਅਲ ਅਸਟੇਟ ਸੁਭਾਅ, ਹਾਊਸਿੰਗ ਅਫੋਰਡੇਬਿਲਟੀ ਹੈ ਜਿਹੜੀ ਉਹਦੇ ਵਿੱਚ ਤਬਦੀਲੀਆਂ ਆਈਆਂ ਨੇ, ਉਹਨੇ ਬਹੁਤ ਸਾਰੇ ਲੋਕਾਂ ਦੇ ਪੈਰ ਚੱਕ ਦਿੱਤੇ ਨੇ। ਬਹੁਤ ਸਾਰਿਆਂ ਨੂੰ ਵਕਤੀ ਤੌਰ ਦੇ ਉੱਤੇ ਅਮੀਰ ਵੀ ਬਣਾ ਦਿੱਤਾ ਅਤੇ ਉਹਨਾਂ ਦੇ ਪ੍ਰਚਾਰ ਹੈ ਜਿਹੜਾ ਇੱਕ ਵੱਡਾ ਕਾਰਨ ਬਣਿਆ। ਭਾਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਛੇਤੀ ਜਿਹੜਾ ਇੱਕ ਤਬਕਾ ਅਗਰ ਬਹੁਤ ਜ਼ਿਆਦਾ ਆਰਥਿਕ ਪੱਖ ਤੋਂ ਮਾਲਾ ਮਾਲ ਹੁੰਦਾ ਹੈ
ਇਟ ਇਜ਼ ਆਲਵੇਜ਼ ਐਟ ਦ ਕਾਸਟ ਆਫ ਅਦਰਸ। ਉਹ ਇੱਕ ਵੱਡਾ ਕਾਰਨ ਬਣਿਆ, ਖਿੱਚ ਦਾ ਕੇਂਦਰ ਬਣ ਗਿਆ। ਔਰ ਸਰਕਾਰ ਹੈ ਜਿਹੜੀ ਫੈਡਰਲ ਸਰਕਾਰ, ਉਸ ਨੇ ਵੀ ਦੋਵੇਂ ਬਾਹਾਂ ਖੋਲ੍ਹ ਕੇ ਇਮੀਗ੍ਰੈਂਟਸ ਨੂੰ, ਲੋੜਵੰਦਾਂ ਨੂੰ ਮੁਲਕ ਦੇ ਵਿੱਚ ਆਉਣ ਦੇ ਲਈ ਸੱਦਾ ਦਿੱਤਾ, ਲਿਆਂਦੇ, ਸਵਾਗਤ ਕੀਤਾ, ਕੁਝ ਨੂੰ ਏਅਰਪੋਰਟ ਤੇ ਕੁਝ ਨੂੰ ਘਰ ਤੱਕ, ਔਰ ਉਹਨਾਂ ਨੂੰ ਬਾਅਦ ਦੇ ਵਿੱਚ ਵੀ ਮਾਲੀ ਮਦਦ ਵੱਡੀ ਪੱਧਰ ਦੇ ਉੱਤੇ ਦਿੱਤੀ। ਸਵਾਲ ਨਾਲ ਇਹ ਉੱਠਦਾ ਹੈ ਕਿ ਦੋ ਹੀ ਤਰੀਕੇ ਹੁੰਦੇ ਨੇ, ਜਾਂ ਤਾਂ ਵਿਅਕਤੀ ਨੂੰ ਤੁਸੀਂ ਤੁਰਨਾ ਸਿਖਾ ਦਿਓ, ਜਾਂ ਉਹਨੂੰ ਹਰ ਵਕਤ ਮੋਢਿਆਂ ਤੇ ਚੱਕੀ ਰੱਖੋ। ਹੁਣ ਫੈਡਰਲ ਸਰਕਾਰ ਨਵੇਂ ਇਮੀਗ੍ਰੈਂਟਸ ਨੂੰ ਕਿੰਨਾ ਕੁ ਸਮਾਂ ਤੱਕ ਮੋਢਿਆਂ ਦੇ ਉੱਤੇ ਚੱਕ ਕੇ ਇੱਕ ਥਾਂ ਤੋਂ ਦੂਜੀ ਥਾਂ ਪਹੁੰਚਾ ਸਕਦੀ ਹੈ? ਉਹ ਹਮੇਸ਼ਾ ਲਈ ਤਾਂ ਸੰਭਵ ਹੈ ਨਹੀਂ। ਉਸ ਦੇ ਨਾਲ ਪੁਰਾਣੇ ਇਮੀਗ੍ਰੈਂਟਸ ਔਰ ਨਵੇਂ ਇਮੀਗ੍ਰੈਂਟਸ ਦੇ ਵਿੱਚ ਇੱਕ ਤਲਖੀਆਂ ਵਾਲਾ ਜਿਹੜਾ ਵਰਤਾਵ ਹੈ ਉਹ ਵੀ ਸਿਰਜਣਾ ਸ਼ੁਰੂ ਹੋ ਗਿਆ। ਅੰਤਰਰਾਸ਼ਟਰੀ ਪੱਧਰ ਤੇ ਹੋਏ ਹਾਲਾਤਾਂ ਦੇ ਵਿੱਚ ਬਹੁਤ ਥਾਵਾਂ ਤੋਂ ਕੈਨੇਡਾ ਨੇ ਜਿਹੜੇ ਇਮੀਗ੍ਰੈਂਟਸ ਨੇ, ਰੈਫਿਊਜੀ ਨੇ, ਜਾਂ ਆਪਣੇ ਇਲਾਕੇ ਦੇ ਵਿੱਚ ਮਾੜੀ ਹਾਲਾਤਾਂ ਦੇ ਵਿੱਚੋਂ ਨਿਕਲ ਰਹੇ ਲੋਕਾਂ ਨੂੰ ਵੀ ਬਾਹਾਂ ਖੋਲ੍ਹ ਕੇ ਆਪਣੇ ਪਾਸ ਬੁਲਾਇਆ ਔਰ ਬਹਾਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ। ਉਸ ਦੇ ਨਾਲ ਨਿਰੰਤਰ ਤਾਣਾ ਬਾਣਾ ਕੁਝ ਇਸ ਪ੍ਰਕਾਰ ਅਨਬੈਲੈਂਸਡ ਹੋਇਆ ਤੇ ਉਲਝਿਆ ਕਿ ਹਾਲਾਤਾਂ ਨੂੰ ਫੈਡਰਲ ਸਰਕਾਰ ਹੋਵੇ ਤੇ ਚਾਹੇ ਪ੍ਰੋਵਿੰਸ ਸਰਕਾਰ ਹੋਣ, ਉਹਨਾਂ ਨੂੰ ਇਹ ਤਜਰਬਾ ਨਹੀਂ ਸੀ, ਉਹ ਪੂਰੀ ਤਰ੍ਹਾਂ ਤਿਆਰੀ ਦੇ ਵਿੱਚ ਨਹੀਂ ਸਨ ਕਿ ਅਗਰ ਪਾਪੂਲੇਸ਼ਨ ਦੇ ਵਿੱਚ ਨਿਰੰਤਰ ਵਾਧਾ ਹੁੰਦਾ ਤਾਂ ਉਸ ਨੂੰ ਸੰਭਾਲਣਾ ਕਿਵੇਂ ਹੈ। ਨਿੱਕੀ ਜਿਹੀ ਉਦਾਹਰਨ ਦੇ ਆਧਾਰ ਤੇ ਦੱਸਾਂ, ਜੇ ਘਰ ਦੇ ਵਿੱਚ 4 ਜੀ ਹੋਣ, 2 ਮੀਆਂ ਬੀਬੀ 2 ਬੱਚੇ, ਉਹਨਾਂ ਨੂੰ ਖਰਚਾ ਪੱਤਾ ਸਾਰੇ ਕਸ ਦਾ ਪਤਾ ਹੁੰਦਾ, ਔਰ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਬੜੀ ਹਾਂਕੀ ਡੋਰੀ ਚੱਲਦੀ, ਔਰ ਸਾਰਿਆਂ ਨੂੰ ਲੱਗਦਾ ਵੀ ਪਰਫੈਕਟ ਫੈਮਿਲੀ ਹੈ। ਜੇ ਕਿਤੇ ਉਸੇ ਪਰਿਵਾਰ ਦੇ ਵਿੱਚ ਕਿਸੇ ਵੀ ਕਾਰਨ ਕਰਕੇ 4 ਜੀ ਹੋਰ ਸ਼ਾਮਲ ਕਰ ਲਏ ਜਾਣ, ਨਾ ਪਹਿਲੇ 4 ਐਡਜਸਟ ਕਰ ਪਾਉਂਦੇ ਨੇ, ਨਾ ਤਾਂ ਆਉਣ ਵਾਲੇ 4 ਨੇ ਜਿਹੜੇ ਉਹ ਅਨਇਨਵਾਈਟਡ ਮਹਿਸੂਸ ਕਰਦੇ ਆ। ਔਰ ਹਾਲਾਤ ਕੀ ਬਣਦੇ ਆ? ਦੈਟਸ ਵਾਟ ਇਜ਼ ਹੈਪਨਿੰਗ ਨਾਓ ਇਨ ਕੈਨੇਡਾ। ਵਰਨਾ ਇਸ ਮੁਲਕ ਦੇ ਵਿੱਚ ਇੱਕ ਵਿਅਕਤੀ ਓਨੈਸਟਲੀ, ਇਮਾਨਦਾਰੀ ਦੀ ਮਿਹਨਤ ਕਰਕੇ, ਮਿਹਨਤਕਸ਼ ਜਿਹੜਾ ਵਿਅਕਤੀ ਸੀ, ਉਹ ਘਰ ਚਲਾ ਸਕਦਾ ਸੀ ਔਰ ਘਰ ਅਫੋਰਡ ਕਰ ਸਕਦਾ ਸੀ। ਇਹੀ ਮੁਲਕ ਹੈ ਜਿਸ ਦੇ ਵਿੱਚ ਘਰ ਔਰ ਜ਼ਿੰਦਗੀ ਦਾ ਦੂਜਾ ਮਹੱਤਵਪੂਰਨ ਜਿਹੜਾ ਮੌਕਾ ਹੁੰਦਾ, ਵਿਆਹ ਸ਼ਾਦੀਆਂ, ਸਸਤੇ ਤੋਂ ਸਸਤੇ ਸਨ। ਹਰ ਵਿਅਕਤੀ ਕਦੇ ਭੁੱਖੇ ਢਿੱਡੋਂ ਨੂੰ ਸੌਣਾ ਨਹੀਂ ਸੀ ਪੈਂਦਾ, ਕਦੇ ਉਹਨੂੰ 10 ਵਾਰੀ ਸੋਚਣਾ ਨਹੀਂ ਸੀ ਪੈਂਦਾ ਕਿ ਮੈਂ ਖਾਣਾ ਮੇਰਾ ਕਿੱਥੋਂ ਖਾਵਾਂਗਾ। ਇਹ ਚੀਜ਼ਾਂ ਦੀ ਕੀਮਤ ਹੈ ਜਿਹੜੀ ਉਹ ਬੜੀ ਚੰਗੀ ਤਰ੍ਹਾਂ ਕੰਟਰੋਲ 'ਚ ਸੀ, ਚਾਹੇ ਰਿਹਾਇਸ਼ ਦੀ ਮਕਾਨ ਹੋਵੇ ਤੇ ਚਾਹੇ ਖਾਦ ਪਦਾਰਥ ਹੋਣ। ਔਰ ਸੋਸ਼ਲ ਸਿਸਟਮ ਦੇ ਵਿੱਚ ਸਿਹਤ ਸੇਵਾਵਾਂ ਤੋਂ ਲੈ ਕੇ ਪੜ੍ਹਾਈ ਤੱਕ ਦੇ ਸਾਰੇ ਖੇਤਰ ਜੋ ਸਨ, ਮੁੱਢਲੀਆਂ ਲੋੜਾਂ ਜਿਹੜੀਆਂ ਸਨ, ਉਹਨਾਂ ਨੂੰ ਕਵਰ ਕੀਤਾ ਜਾਂਦਾ ਸੀ। ਯਾਦ ਰਹੇ, ਕਦੋਂ ਵੈਲਫੇਅਰ ਸਿਰਫ ਔਰ ਸਿਰਫ ਦਵਾਈ ਦੇਣ ਜੋ ਦਵਾਈ ਬੂਟੀ ਜੋਗੀ ਰਹਿ ਗਈ, ਤੇ ਕਦੋਂ ਰਿਹਾਇਸ਼ ਹੈ ਜਿਹੜੀ ਉਹਦੇ ਲਈ ਲੋਕਾਂ ਨੂੰ ਸੜਕਾਂ ਦੇ ਉੱਤੇ ਤੰਬੂ ਲਾਉਣੇ, ਲਾ ਕੇ ਆਪਣਾ ਵਕਤੀ ਗੁਜ਼ਾਰਾ ਕਰਨਾ ਪੈ ਗਿਆ। ਇਹ ਹਾਲਾਤ ਕੋਈ ਇੱਕ ਦਿਨ 'ਚ ਨਹੀਂ ਵਿਗੜੇ। ਹਾਂ, ਇਸ ਦੇ ਵਿਗਾੜ ਦੇ ਵਿੱਚ ਨਿਰੰਤਰ ਵਾਧਾ ਹੋਇਆ, ਜਿਹੜਾ ਕਿ ਹੁਣ ਇਹ ਸੋਚਣ ਲਈ ਮਜਬੂਰ ਕਰਦਾ ਕਿਸੇ ਵੀ ਵਿਅਕਤੀ ਨੂੰ ਕਿ ਕੀ ਇਹ ਮੁਲਕ ਵਾਕਈ ਰਹਿਣ ਦੇ ਕਾਬਲ ਹੈ ਜਾਂ ਨਹੀਂ। ਉਹ ਇਮੀਗ੍ਰੈਂਟ ਜਿਹੜੇ ਇੰਨੀ ਜ਼ਿਆਦਾ ਬਿਹਤਰ ਸੁਪਨੇ ਲੈ ਕੇ ਇੱਥੇ ਪਹੁੰਚਦੇ ਆ ਔਰ ਵੈਲ ਕੁਆਲੀਫਾਈਡ ਨੇ, ਦੁਨੀਆ ਭਰ ਤੋਂ ਕੁਆਲੀਫਾਈਡ ਜਿਹੜਾ ਇਮੀਗ੍ਰੈਂਟ ਆ ਉਸ ਨੂੰ ਇਕੱਤਰਿਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ ਉਹ ਆ ਕੇ ਆਸ਼ਨਾ ਇਹ ਕਹਿੰਦਾ ਨਾ ਵੀ ਸਾਨੂੰ ਸੁਪਨੇ ਤਾਂ ਹੋਰ ਸਜਾਏ ਗਏ ਸੀ, ਦੱਸੇ ਗਏ ਸੀ, ਪਰ ਉਹ ਮੁਹੱਈਆ ਸਰਕਾਰ ਜਾਂ ਮੁਲਕ ਹੈ ਨਹੀਂ ਕਰਵਾ ਸਕਿਆ। It is time, high time, that we should not only think about it, we should do something about it. Bilkul, we'll take a quick commercial break. We'll be right